ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਚਤਰਾ ਵਿਖੇ ਦੋ ਬੱਚਿਆਂ ਦੇ ਵੱਲੋਂ ਭੁਲੇਖੇ ਦੇ ਨਾਲ ਜ਼ਹਿਰੀਲੀਆਂ ਗੋਲੀਆਂ ਨਿਕਲਣ ਦੇ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਹੈ। ਜਦਕਿ ਦੂਜਾ ਬੱਚਾ ਫਿਲਹਾਲ ਠੀਕ ਹੈ। ਦੋਵੇਂ ਬੱਚੇ ਆਂਗਣਵਾੜੀ ਸੈਂਟਰ ਦੇ ਨੇੜੇ ਖੇਡ ਰਹੇ ਸਨ ਤਾਂ ਉਹਨਾਂ ਦੇ ਵੱਲੋਂ ਅਚਾਨਕ ਇੱਥੇ ਪਈ ਕੋਈ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਦੋਵਾਂ ਬੱਚਿਆਂ ਦੀ ਹਾਲਤ ਵਿਗੜ ਗਈ। ਮੇਰਾ ਨਾਮ ਤੀਰਥ ਸਿੰਘ, ਮੈਂ ਜੋ ਸੁਣਿਆ ਕਿ ਬੱਚੇ ਖੇਡਦੇ ਕਿਤੇ, ਮਤਲਬ ਸਾਡੇ ਧਰਮਸ਼ਾਲਾ ਹੈਗੀ ਹੈ, ਇੱਥੇ ਖੇਡਦਿਆਂ ਖੇਡਦਿਆਂ ਨੇ ਕਿਤੇ ਕੋਈ ਗੋਲੀਆਂ ਚੱਕ ਕੇ ਖਾ ਲਈਆਂ। ਮੈਨੂੰ ਨਹੀਂ ਪਤਾ ਵੀ ਕੀ ਸੀਗੀਆਂ ਉਹ, ਅਤੇ ਬੱਚੇ ਦੋਵਾਂ ਨੂੰ ਲੂਜ ਮੋਸ਼ਨ ਲੱਗ ਗਏ। ਬੱਚਿਆਂ ਦਾ ਜੋ ਸੀ, ਇੱਕ ਤਾਂ ਬੱਚੇ ਨੂੰ ਮੇਰੇ ਕੋਲ ਲੈ ਕੇ ਆਏ ਜਦੋਂ, ਅਤੇ ਉਹਨੂੰ ਮੈਂ ਫਸਟ ਏਡ ਦੇਤੀ ਹੈ। ਫਸਟ ਏਡ ਦੇਣ ਦੇ ਨਾਲ ਇੱਕ ਬੱਚਾ ਏਕਮ ਤਾਂ ਠੀਕ ਹੋ ਗਿਆ, ਲੇਕਿਨ ਜੋ ਗੁਰਵਿੰਦਰ ਸੀ, ਦੂਸਰਾ ਬੱਚਾ 6 ਸਾਲ ਦਾ, ਉਹਦੇ ਜਿਹੜੇ ਸੀ ਮੇਰੇ ਤੋਂ ਕੰਟਰੋਲ ਤੋਂ ਬਾਹਰ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸ਼ਹਿਰ ਲੈ ਜਾਓ, ਉਹਨੂੰ ਮੈਂ ਕੋਈ ਮੈਡੀਸਨ ਨਹੀਂ ਦਿੱਤੀ ਗੀ, ਤਾਂ ਉਹ ਜ਼ਿਆਦਾ ਹੋ ਗਿਆ ਅਤੇ ਉਹ ਸ਼ਹਿਰ ਲੈ ਕੇ ਗਏ ਆ। ਉਸ ਤੋਂ ਬਾਅਦ ਮਤਲਬ ਉਹਦੀ ਡੈਥ ਹੋ ਗਈ ਹੈ, ਅਤੇ ਇੰਨਾ ਕੁ ਮੈਨੂੰ ਮਤਲਬ ਪਤਾ ਚੱਲਿਆ। ਥੈਂਕ ਯੂ। ਰਣਜਮਕੌਰ ਸਿੰਘ ਜੀ, ਕੀ ਕਹਿਣਾ ਚਾਹੋਗੇ ਵੀ ਤੁਹਾਡੇ ਪਿੰਡ ਦੇ ਵਿੱਚ ਦੋ ਬੱਚੇ, ਇੱਕ ਬੱਚੇ ਦੀ ਮੌਤ ਹੋ ਗਈ, ਹਾਂਜੀ, ਇੱਕ ਤੁਹਾਡਾ ਜਿਹੜਾ ਭਤੀਜਾ ਸੀਗਾ, ਇਹਨਾਂ ਨੇ ਉਲਟੀਆਂ ਟੱਟੀਆਂ ਲੱਗ ਗਈਆਂ ਕਿਉਂਕਿ ਬਾਹਰ ਖੇਡਦੇ ਖੇਡਦੇ ਆਏ ਆ। ਹਾਂਜੀ, ਇਹ ਨਾ ਸਾਡੇ ਬਾਰ ਵਿੱਚ ਵੀ 24 ਘੰਟੇ ਖੇਡੀ ਜਾਂਦੇ ਸੀ। ਅਸੀਂ ਵੀ ਕਈ ਵਾਰੀ ਬੈਠੇ ਹੁੰਦੇ ਸੀ, ਅਸੀਂ ਕਹਿੰਦੇ ਵੀ ਚਲੋ ਅੱਡੋ ਅੱਡੀ ਘਰੋਂ ਘਰੇ ਜਾ ਵੜੋ, ਜਾਂ ਅਸੀਂ ਇੱਕ ਦੂਜੇ ਨੂੰ ਘਰੇ ਵਾੜ ਲੈਂਦੇ ਸੀ ਵੀ ਇੱਧਰ ਵੜ ਜਾਓ ਦੋਨੇ, ਵੀ ਸਾਧਨ ਸੀਗਾ ਵੀ ਕਈ ਵਾਰੀ ਬੱਚਿਆਂ ਦਾ ਕੋਈ ਪਤਾ ਨਹੀਂ ਲੱਗਦਾ ਗਾ। ਅਤੇ ਇਹ ਆਉਂਦੇ ਵੀ ਗੋਲੀਆਂ ਗਾਲੀਆਂ ਖਾਧੀਆਂ, ਮੈਂ ਕਿਹਾ ਵੀ ਆਪਾਂ ਨੂੰ ਤਾਂ ਕੋਈ ਦੇਖਿਆ ਨਹੀਂ, ਕੁਛ ਨਹੀਂ ਗਾ, ਬਾਕੀ ਸਿੱਟਣ ਵਾਲੇ ਦੀ ਵੀ ਗਲਤ ਕਰ ਲਾ, ਜਾਂ ਉਹਨੂੰ ਨੱਪੋ ਜਾਂ ਕੁਛ ਵੀ ਕਰੋ ਉਹਨੂੰ। ਅਤੇ ਆਹੀ ਗੱਲ ਆ ਜੀ, ਹੋਰ ਕੋਈ ਗੱਲਬਾਤ ਨਹੀਂ ਗੀ। ਬੱਚੇ ਨੂੰ ਇਹੀ ਹੋਇਆ, ਅਸੀਂ ਤਾਂ ਜਦੋਂ ਘਰੇ ਆ ਕੇ ਦੇਖਿਆ ਇਹਨੂੰ ਵੀ ਇਹਦੇ ਲੈਟਰਾਂ ਲੱਗ ਗਈਆਂ, ਅਤੇ ਮੈਂ ਵੀ ਉੱਧਰੋਂ ਆ ਗਿਆ, ਦੂਜੇ ਘਰੋਂ ਨਾਲ ਦਾ ਮੇਰਾ ਨਾਲ ਹੀ ਘਰ ਆ, ਉੱਧਰੋਂ ਉੱਠ ਕੇ ਆ ਗਿਆ ਮੈਂ। ਮੈਂ ਕਿਹਾ ਵੀ ਆਪਾਂ ਸ਼ਹਿਰ ਲੈ ਚੱਲ ਗਏ, ਜਦੋਂ ਹੈ ਇੰਨੀ ਗੱਲ ਕਹਿੰਦੇ ਸਾਡੇ ਸੰਗਤ ਸੀ ਦੂਜੇ ਘਰੇ, ਮੈਂ ਉੱਧਰ ਜਾ ਵੜਿਆ ਅਤੇ ਇਹ ਬੱਚੇ ਨੂੰ ਸ਼ਹਿਰ ਲੈ ਗਏ। ਅਤੇ ਜਦੋਂ ਮੈਂ ਵਾਪਸ ਆਇਆ ਅਤੇ ਇਹਦੇ ਵੀ ਲਿਆਂਦੀ ਦਵਾਈ ਅਸੀਂ, ਮੈਂ ਕਿਹਾ ਵੀ ਠੀਕ ਆ, ਮੈਂ ਹੁਣ ਦੱਸ ਦਿਉ ਕੋਈ ਦੁੱਖ ਤਕਲੀਫ ਹੈ ਵੀ ਤਾਂ ਗੱਡੀ ਮੰਗਾ ਲੈਂਦੇ ਆਪਾਂ। ਦੂਸਰਾ ਸੀ ਜੀ, ਉਹ ਵੀ ਵਿਚਾਰਾ, ਉਹਨਾਂ ਦੇ ਜਦੋਂ ਰਾਤ ਨੂੰ ਮੇਰੀ ਮਾਤਾ ਗਈ ਵੀ ਪਤਾ ਕਰੋ ਵੀ ਆਪਣਾ ਵੀ ਬੱਚਾ ਠੀਕ ਸੀ, ਅਤੇ ਉਦੋਂ ਉਹ ਠੀਕ ਸੀਗਾ ਅਤੇ ਰਾਤੀ ਪਤਾ ਨਹੀਂ ਉਹਨੂੰ ਵਿਚਾਰੇ ਨੂੰ ਕੀ ਹੋ ਗਿਆ। ਹਾਂ, ਉਹਨੂੰ ਵੀ ਇਹੀ ਸੀ, ਲੈਟਰਾਂ ਆਹੀ, ਲੈਟਰਾਂ ਉਲਟੀਆਂ, ਬਸ ਆਹੀ ਚੱਕਰ ਸੀ ਉਹਨੂੰ। ਇਕੱਠੇ ਦੋਨੇ ਰਹਿੰਦੇ ਸੀ, ਖੇਡਦੇ ਸੀਗੇ। ਇਹਦੀ ਹੋਊਗੀ ਜੀ 4-5 ਸਾਲ ਹੈਗੀ ਹੈ ਜੀ, ਇੱਥੇ ਜੇ ਅਨਪੜ੍ਹ ਹੈ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ, ਅਸੀਂ ਤਾਂ ਜਾ ਆਧਾਰ ਕਾਰਡ ਤੋਂ ਉਮਰ ਦੇਖਦੇ ਹਾਂ ਅਤੇ ਜਾਂ ਜਨਮ ਪੱਤਰੀ ਤੋਂ ਬਸ। ਧਰਮਸ਼ਾਲਾ ਕੋਲੇ ਸੀਗੇ ਤੇ ਤੁਸੀਂ ਖੇਡਦੇ ਸੀ ਉੱਥੇ, ਤੇ ਉੱਥੇ ਗੋਲੀਆਂ ਕਿੱਥੇ ਪਈਆਂ ਸੀ? ਅੰਦਰ ਪਈਆਂ, ਤੇ ਫਿਰ ਤੁਸੀਂ ਚੱਕ ਕੇ ਖਾ ਲਈਆਂ? ਕਿਹਨੇ ਕਿਹਨੇ ਖਾਧੀਆਂ ਸੀ ਗੋਲੀਆਂ? ਜਿਸ ਕਾਰਨ ਜੀ ਕੀ ਘਟਨਾ ਵਾਪਰੀ? ਬਸ ਜੀ ਰਾਤ ਨੂੰ ਢਿੱਲਾ ਆਏ, ਰੋਟੀ ਪਾਣੀ ਖਾਧਾ ਮੈਨੂੰ ਵਧੀਆ, ਮੈਂ 11-12 ਵਜੇ ਕਹਿੰਦਾ ਲੈਟਰੀਆਂ ਲੱਗੀਆਂ, ਲੜਕੇ ਬਸ ਬਸ ਸ਼ਹਿਰ ਲੈ ਗਿਆ, ਅਤੇ ਰਾਤ ਵਧੀਆ ਗੱਲਾਂ ਬਾਤਾਂ ਕੀਤੀਆਂ ਮੈਨੂੰ, ਹਾਂ ਦਰਦ ਹੁੰਦਾ ਜੀ, ਦਰਦ ਪਾ ਕਹਿੰਦਾ ਮੈਂ ਡਾਕਟਰ ਕੋਲ ਜਾਂਦਾ ਵੀ ਉਹ ਦਿਵਾ ਪੂਰਾ ਹੋ ਗਿਆ ਜੀ। ਉਹਦੇ
ਕਿਸੇ ਦਿਨ ਮੈਂ ਗਿਆ ਲੈਣ ਹੀ ਗਿਆ ਸੀ ਉਹਦਾ ਮਾਮਾ ਚਲੋ ਤੇ ਬੱਕਰ ਲਿਆ ਕੇ ਪੂਰਾ ਹੋਇਆ। ਕਿੰਨੀ ਉਮਰ ਸੀ? ਇੱਕ ਛੇਵੇਂ ਸਾਲ ਗਿਆ ਸੀ। ਆਂਗਨਵਾੜੀ ਚ ਪੜ੍ਹਦੇ ਸੀ? ਨਹੀਂ, ਵੱਡੇ ਸਕੂਲ ਪੜ੍ਹਦੇ ਸੀ, ਨਾ ਦਲ ਕਰਾਇਆ। ਹਾਂ ਵੀ ਗੋਲੀਆਂ ਖਾ ਗਏ ਆਹ ਵੀ ਗੋਲੀਆਂ ਜਦੋਂ ਪਿੱਛੇ ਅਸੀਂ ਵੇਖੀਆਂ ਵੀ ਇਹ ਖਾ ਗਿਆ ਕਦੀ ਇੱਕ ਇੱਕ ਜਾਂ ਦੋ ਦੋ ਕਰ ਲਾ ਬਸ ਆਹ ਗੱਲ ਬਣੀ। ਉਦੋਂ ਬਾਅਦ ਜਦੋਂ ਮਤਲਬ ਕਿ ਇਹਨਾਂ ਦੀ ਤਬੀਅਤ ਕਿਸ ਤਰ੍ਹਾਂ ਦੀ ਹੋਈ? ਟੱਟੀਆਂ ਲੱਗ ਗਈਆਂ ਤੇ ਛਾਲੀਆਂ ਲੱਗ ਗਈਆਂ, ਬਸ ਆਹ ਚੱਕਰ ਹੋਇਆ। ਅਸੀਂ ਤਾਂ ਭੱਜ ਨੱਸ ਕੇ ਇਹਦਾ ਕਰਾ ਲਿਆ ਇਲਾਜ, ਉਹਨਾਂ ਤੋਂ ਵਿਚਾਰਿਆਂ ਤੋਂ ਹੋਇਆ ਨਹੀਂ, ਬਸ ਆਹ ਗੱਲ ਬਣੀ। ਗਰੀਬ ਘਰ ਸੀਗਾ। ਮੈਂ ਤਾਂ ਇਹੋ ਕਹਿੰਦਾ ਜੀ, ਬੇਨਤੀ ਆ ਸਾਡੀ ਵੀ ਜੇ ਸਾਨੂੰ ਪਤਾ ਹੁੰਦਾ ਸੀ ਜ਼ਰੂਰ ਆਉਂਦੇ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਟੱਟੀਆਂ ਇਸ਼ਾਰੀਆਂ ਲੱਗ ਗਈਆਂ। ਮੇਰੇ ਕੋਲ ਫੋਨ ਗਿਆ, ਮੈਂ ਆਖਿਆ ਮੈਂ ਆ ਰਿਹਾ, ਆਪਾਂ ਦਾਖਲ ਕਰਾਉਣੇ ਆ। ਅਤੇ ਉਦੋਂ ਬਾਅਦ ਮੈਂ ਇੱਥੋਂ ਪਹੁੰਚਿਆ ਨਹੀਂ ਗਿਆ ਕੱਲ੍ਹ, ਅਤੇ ਅੱਜ ਤੜਕੇ 4 ਵਜੇ ਮੇਰੇ ਕੋਲ ਫੋਨ ਜਾ ਵੜਿਆ ਵੀ ਬੱਚਾ ਖਤਮ ਹੋ ਗਿਆ, ਅਤੇ ਮੈਂ ਪਹੁੰਚ ਗਿਆ। ਕਿੰਨੇ ਬੱਚੇ ਸੀਗੇ? ਕਾਕੇ ਦੇ ਗੁੱਡੀ ਦਾ ਮੁੰਡਾ ਜੀ, ਦੋਈ। ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, ਜਗਤ ਸੇਵਕ ਵੈਬ ਟੀਵੀ।